हेलो स्टूडेंट्स, वेलकम टू इग्नाइटेड माइंड इंस्टीट्यूट। सो अज आपां स्टार्ट करांगे न्यू टॉपिक ज्योग्राफी ऑफ पंजाब। जिवें कि आपां पिछले लैक्चर दे विच पंजाब दे बारे पढ़िया सी कि पंजाब दियां आपां पंजाब दे जिहड़े आपां चार पार्ट जिहड़े ओह कीते सी। सो ये भी जिहड़ा ज्योग्राफी ऑफ पंजाब आ ये भी उस दा ही पार्ट है। सो स्टार्ट करांगे बिल्कुल नवें टॉपिक दे नाल। स्टार्टिंग दे विच आपां रिवर्स तो पंजाब दे जो रिवर्स ने इस टाइम केड़े केड़े पंजाब दे विच फ्लो करदे ने ते उन्हां दे जो हिस्ट्री है जां इतिहास आ उह किस तरह दा रहा है। सो स्टार्ट करदे हां आपां ए हिस्ट्री जिहड़ी आ उह रिवर्स दी। सो इस तों पहलां आपां जिवें कि पिछले लैक्चर दे विच वी देखिया सी पंजाब दा जिहड़ा नेम आ उह किस तरह दे नाल पिया है ते दुबारा एक वारी आपां रिविजन वी कर लैंदे हां। जिहड़ा पंजाब दा नाम आ उह पंज प्लस आप तो पिया है जिहदा अर्थ है पंज पाणियां दी धरती। सो जिहड़ा अज अपना फोकस है पूरा पूरा उह पंजाब दे विच जां जिहड़े पंजाब दे पंज दरिया ने उहनां ते रहेगा। सो उह जिहड़े पंज दरिया ने उह मैप दे विच जिस तरह है सतलुज, ब्यास, रावी, चनाब, जेलम, इन्हां ते ही अपना जिहड़ा फोकस आ उह रहिण वाला है। ते नाल दे नाल ही आपां देखांगे कि जो अज दा पंजाब है उहदे विच किहड़े रिवर फ्लो करदे ने। स्टार्ट करदे हां कि जो अज दा पंजाब है जिहदे जिस दे आपां वसनीक हाँ नाल तां उह जिहड़े दरिया ने दो पंजाब दे विच फ्लो करदे ने। सो उह हन सतलुज ते ब्यास। सो बाकी दे जिहड़े तीन दरिया रावी, चनाब ते जेलम, ये जिहड़े तीन दरिया ने इस टाइम जो अपना लहिंदा पंजाब आ उहदे विच फ्लो करदे ने। सो जिवें कि हुणे आपां जिक्र कीता लहिंदे पंजाब दा। सो ये भी पंजाब दे विच दो टर्म्स ने आउंदियां ने लहिंदा पंजाब ते चढ़दा पंजाब। जिस पंजाब दे विच आपां जो रहिंदे आ जो अज दा पंजाब है उहनूं चढ़दे पंजाब दे नाल बुलाया जांदा है ते जो अज दा पाकिस्तान वाला पार्ट है उहनूं लहिंदे पंजाब दे नाल जिहड़ा उह आपां बुलाउंदे हां। सो इस तरह ही जिहड़ा रावी, चनाब ते जेहलम आ ये जो अज दा पाकिस्तान आ उहदे विच्चों ये फ्लो करदे आ ते ये फिर अगे अरब सागर विच जिहड़ा उह मिल जांदे हन। नाल ही आपां हुण अगर गल करिए 2200 तों 2300 सदी जां 2200 तों 2300 साल पुरानी जदों ग्रीक लोग साढ़े ते हमला करन आए सी तां उन्हां ने जिहड़ा पंजाब नूं पेंटो पंटामिया दे नाम दे नाल बुलाया सी तां उह पेंटो पंटामिया दा जो मतलब है उह सी उह इलाका जां एरिया जो पंज दरियावां दे नाल जिहड़ा कवर हुंदा सी। सो ग्रीक्स ने सानूं पेंटोपोटामिया दा नेम जिहड़ा उह दित्ता सी। सो नाल ही आपां पिछले लैक्चर दे विच वी जिक्र कीता सी कि महाभारत ते पुराण तां उस टाइम जिहड़ा जां उह जिहड़ा पीरियड सी उहदे विच पंजाब नूं पंच नंदा दे नाम नाल जाणिया जांदा सी। अगर आपां इस तों भी पिछे मीनस के आर्यनस दे टाइम पीरियड्स देखिए तां उस टाइम पंजाब नूं सप्त सिंधु दे नाम नाल बुलाया जांदा सी ते
ਇਹ ਜੋ ਆਰੀਅਨਸ ਦਾ ਟਾਈਮ ਆ ਜਾਂ ਆਪਾਂ ਕਹਿ ਲਈਏ ਕਿ ਵੇਦਾਂ ਦੇ ਵਿੱਚ ਜਿਹੜਾ ਪੰਜਾਬ ਦਾ ਜ਼ਿਕਰ ਆ ਉਹ ਸਪਤ ਸਿੰਧੂ ਦੇ ਨਾਮ ਨਾਲ ਜਿਹੜਾ ਉਹ ਆਉਂਦਾ ਹੈ। ਸੋ ਇਹ ਜੋ ਸਪਤ ਸਿੰਧੂ ਹੈ ਇਹਦਾ ਜਿਹੜਾ ਮੀਨ ਹੈ ਉਹ ਹੈ ਲੈਂਡ ਆਫ ਸੈਵਨ ਰਿਵਰਸ, ਜਾਣੀ ਕਿ ਸੱਤ ਜਿਹੜਾ ਦਰਿਆ, ਜੋ ਮਤਲਬ ਕਿ ਆਪਾਂ ਦੇਖੀਏ ਕਿ ਪਿਛਲੇ ਟਾਈਮ ਦੇ ਵਿੱਚ ਜੋ ਪੁਰਾਣਾ ਪੀਰੀਅਡ ਸੀ ਤਾਂ ਉਸ ਟਾਈਮ ਜਿਹੜੇ ਆਪਣਾ ਜੋ ਪੰਜਾਬ ਹੈ ਉਸ ਟਾਈਮ ਸੱਤ ਰਿਵਰ ਜਿਹੜੇ ਉਹ ਇੱਥੋਂ ਫਲੋ ਕਰਦੇ ਸੀ। ਤਾਂ ਪੰਜ ਤਾਂ ਹੈ ਹੀ ਨੇ, ਸਤਲੁਜ, ਬਿਆਸ, ਚਨਾਬ, ਰਾਵੀ, ਜੇਹਲਮ, ਅਤੇ ਦੋ ਜਿਹੜੇ ਐਕਸਟਰਾ ਸੀ ਉਹਨਾਂ ਦੇ ਵਿੱਚੋਂ ਇੱਕ ਸੀ ਸਿੰਧੂ ਅਤੇ ਇੱਕ ਜਿਹੜਾ ਸੀ ਉਹ ਸਰਸਵਤੀ, ਜਿਹਨੂੰ ਆਪਾਂ ਘੱਗਰ ਦੇ ਨਾਮ ਦੇ ਨਾਲ ਜਿਹੜਾ ਉਹ ਜਾਣਦੇ ਹਾਂ। ਸੋ ਹੁਣ ਆਪਾਂ ਗੱਲ ਕਰਾਂਗੇ ਕਿ ਇਹ ਜੇ ਉਹ ਦਰਿਆ ਨੇ ਇਹਨਾਂ ਦਾ ਓਰੀਜਨ ਅਤੇ ਕਿੱਥੋਂ ਕਿੱਥੋਂ ਦੀ ਫਲੋ ਹੋ ਕੇ ਅਤੇ ਕਿਸ ਤਰ੍ਹਾਂ ਇਹ ਅਰਬ ਸਾਗਰਾ ਜਾਂ ਅਰੇਬੀਅਨ ਸੀ ਦੇ ਵਿੱਚ ਇਹ ਜਾ ਕੇ ਜਿਹੜਾ ਉਹ ਮਿਲਦੇ ਹਨ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਭ ਤੋਂ ਉੱਪਰ ਜੋ ਇੰਡਸ ਵਾਲੀ ਜੋ ਰਿਵਰ ਹੈ ਇਸ ਦੀ। ਇਹ ਜੋ ਇੰਡਸ ਰਿਵਰ ਹੈ ਇਹ ਮਾਨਸਰੋਵਰ ਲੇਕ ਜੋ ਕਿ ਤਿੱਬਤ ਦੇ ਵਿੱਚ ਉੱਥੋਂ ਇਹਦਾ ਓਰੀਜਨ ਹੈ ਅਤੇ ਇਹ ਇੰਡਸ ਰਿਵਰ ਆ ਜਿਹੜੀ ਮਾਨਸਰੋਵਰ ਲੇਕ ਤੋਂ ਨਿਕਲਦੀ ਹੋਈ ਜੰਮੂ ਕਸ਼ਮੀਰ ਜਾਣੀ ਕਿ ਲੇਹ, ਫਿਰ ਉੱਪਰ ਦੀ ਪਾਕਿਸਤਾਨ ਜਿਹੜਾ ਆਕੂਪਾਈਡ ਕਸ਼ਮੀਰ ਹੈ ਉਹਦੇ ਵਿੱਚੋਂ ਲੰਘਦੀ ਹੋਈ ਪਾਕਿਸਤਾਨ ਦੇ ਵਿੱਚ ਜੋ ਪੰਜਾਬ ਦਾ ਇਲਾਕਾ, ਜਾਂ ਜਿਵੇਂ ਆਪਾਂ ਉੱਥੇ ਵੀ ਪਾਕਿਸਤਾਨ ਦੇ ਵਿੱਚ ਵੀ ਅਲੱਗ ਅਲੱਗ ਤਰ੍ਹਾਂ ਦੇ ਜੋ ਇਲਾਕੇ ਨੇ, ਸੋ ਇਹ ਪਾਕਿਸਤਾਨ ਦੇ ਪੰਜਾਬ ਦੇ ਇਲਾਕੇ ਵਿੱਚੋਂ ਦੀ ਲੰਘਦੀ ਹੋਈ ਲਾਸਟ ਦੇ ਵਿੱਚ ਸਿੰਧ ਦੇ ਇਲਾਕੇ ਤੋਂ ਨਿਕਲਦੀ ਹੋਈ ਇੰਡਸ ਜੋ ਰਿਵਰ ਹੈ ਉਹ ਅਰਬ ਸਾਗਰ ਵੱਲ ਫਲੋ ਕਰਦੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਤਲੁਜ ਰਿਵਰ ਦੀ, ਕਿ ਸਤਲੁਜ ਰਿਵਰ ਦਾ ਜੋ ਓਰੀਜਨ ਉਹ ਕੀ ਹੈ। ਸੋ ਇਸੇ ਤਰ੍ਹਾਂ ਹੀ ਜਿਵੇਂ ਕਿ ਆਪਾਂ ਦੇਖਿਆ ਕਿ ਜੋ ਇੰਡਸ ਰਿਵਰ ਸੀ ਇਹਦਾ ਜੋ ਜਾਂ ਇਹਦਾ ਰੀਜ਼ਨ ਉਹ ਮਾਨਸਰੋਵਰ ਲੇਕ ਸੀ, ਇਸੇ ਤਰ੍ਹਾਂ ਹੀ ਮਾਨਸਰੋਵਰ ਲੇਕ ਦੇ ਬਿਲਕੁਲ ਕੋਲ ਹੀ ਇੱਕ ਰਖਸਤਲ ਨਾਮ ਦੀ ਲੇਕ ਹੈ ਜਿੱਥੋਂ ਕਿ ਸਤਲੁਜ ਰਿਵਰ ਦਾ ਓਰੀਜਨ ਜਿਹੜਾ ਉਹ ਹੁੰਦਾ। ਸੋ ਇਹ ਜੋ ਦਰਿਆ ਇਹ ਰਖਸਤਲ ਤੋਂ ਨਿਕਲਦਾ ਹੋਇਆ ਪੰਜਾਬ ਦੇ ਵਿੱਚੋਂ ਫਲੋ ਕਰਦਾ ਹੋਇਆ ਅਤੇ ਅੱਗੇ ਜਾਂਦਾ ਜਾਂਦਾ ਜੋ ਇਹ ਵਾਲਾ ਇਲਾਕਾ ਹੈ ਪਾਕਿਸਤਾਨ ਦੇ ਵਿੱਚ ਮਥਾਨਕੋਟ ਇੰਡਸ ਵਿੱਚ ਜਾ ਕੇ ਜਿਹੜੀ ਉਹ ਮਿਲ ਜਾਂਦੀ ਹੈ ਅਤੇ ਫਿਰ ਇੰਡਸ ਜੋ ਹੈ ਅੱਗੇ ਅਰਬ ਸਾਗਰ ਵੱਲ ਨੂੰ ਫਲੋ ਜੋ ਕਰਦੀਆਂ। ਇਸ ਤੋਂ ਬਾਅਦ ਨੈਕਸਟ ਅਗਰ ਆਪਾਂ ਗੱਲ ਕਰ ਲਈਏ ਜੇਹਲਮ ਦੀ ਤਾਂ ਇਹ ਜੋ ਦਰਿਆ ਜੰਮੂ ਕਸ਼ਮੀਰ ਦੇ ਵੈਰੀ ਨਾਗ ਤੋਂ ਨਿਕਲਦਾ ਹੋਇਆ ਉਸ ਤੋਂ ਬਾਅਦ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਏਰੀਏ ਵਿੱਚੋਂ ਨਿਕਲਦਾ ਹੋਇਆ ਅੱਗੇ ਪਾਕਿਸਤਾਨ ਦੇ ਵਿੱਚ ਇੰਟਰ ਹੋ ਜਾਂਦਾ ਹੈ ਅਤੇ ਫਿਰ ਇਹ ਦਰਿਆ ਜੋ ਉਹ ਚਨਾਬ ਦਰਿਆ ਦੇ ਵਿੱਚ ਮਿਲ ਜਾਂਦਾ। ਇਸ ਤੋਂ ਬਾਅਦ ਅਗਰ ਆਪਾਂ ਚਨਾਬ ਦਰਿਆ ਦੀ ਗੱਲ ਕਰ ਲਈਏ ਤਾਂ ਚਨਾਬ ਜੋ ਦਰਿਆ ਇਹ ਦੋ ਨਦੀਆਂ ਤੋਂ ਮਿਲ ਕੇ ਜਿਹੜਾ ਉਹ ਬਣਿਆ ਹੈ ਅਤੇ ਉਹ ਜੋ ਨਦੀਆਂ ਹਨ ਉਹ ਇੱਕ ਨਦੀ ਤਾਂ ਹੈ ਭਾਗਿਆ ਨਦੀ ਅਤੇ ਇੱਕ ਹੈ ਚੰਦਰਾ ਨਦੀ। ਸੋ ਜਿਹੜੀ ਭਾਗਾ ਨਦੀ ਹੈ ਉਹਦਾ ਜਿਹੜਾ ਓਰੀਜਨ ਆ ਉਹ ਸਪੀਤੀ ਹਿਮਾਚਲ ਦੇ ਵਿੱਚੋਂ ਹੁੰਦਾ ਹੈ ਅਤੇ ਜੋ ਚੰਦਰਾ ਨਦੀ ਹੈ ਉਹਦਾ ਜਿਹੜਾ ਓਰੀਜਨ ਹੈ ਲਾਹੌਲ ਹਿਮਾਚਲ ਪ੍ਰਦੇਸ਼ ਦੇ ਇਲਾਕੇ 'ਚੋਂ ਜਿਹੜਾ ਓਰੀਜਨ ਹੁੰਦਾ ਹੈ ਅਤੇ ਫਿਰ ਇਹ ਦੋਨੇ ਅੱਗੇ ਜਾ ਕੇ ਟਾਂਡੀ ਕੋਲ, ਟਾਂਡੀ ਦਾ ਜੋ ਏਰੀਆ ਹੈ ਉੱਥੇ ਮਿਲ ਜਾਂਦੀਆਂ ਅਤੇ ਅੱਗੇ
ਇਸ ਦਾ ਜਿਹੜਾ ਨਾਮ ਆ ਉਹ ਚਨਾਬ ਉਹ ਪੈ ਜਾਂਦਾ ਹੈ। ਫਿਰ ਉਸੇ ਚਨਾਬ ਵਿੱਚ ਅੱਗੇ ਪਾਕਿਸਤਾਨ ਦਾ ਜਿਹੜਾ ਤ੍ਰਿਮੂ ਦਾ ਇਲਾਕਾ ਉਹ ਫਿਰ ਜੇਹਲਮ ਨਦੀ ਦੇ ਵਿੱਚ ਮਿਲ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਨੈਕਸਟ ਅਗਰ ਆਪਾਂ ਗੱਲ ਕਰੀਏ ਰਾਵੀ ਨਦੀ ਦੀ, ਤਾਂ ਜੋ ਰਾਵੀ ਨਦੀ ਦਾ ਓਰੀਜਨ ਹੈ ਉਹ ਰੋਹਤਾਂਗ ਪਾਸ, ਜੋ ਅੱਜ ਕੱਲ੍ਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਇਲਾਕਾ, ਉੱਥੋਂ ਇਹਦਾ ਓਰੀਜਨ ਜਿਹੜਾ ਉਹ ਹੋਇਆ ਰਾਵੀ ਦਾ। ਅਤੇ ਇਹ ਫਿਰ ਪੰਜਾਬ ਦੇ ਨੌਰਥ ਪਾਰਟ ਵਿੱਚੋਂ ਰਾਵੀ ਜਿਹੜੀ ਨਦੀ ਆ ਉਹ ਫਲੋ ਕਰਦੀ ਹੋਈ ਪਾਕਿਸਤਾਨ ਦੇ ਰੰਗਪੁਰ 'ਚ ਜਾ ਕੇ ਚਨਾਬ ਵਿੱਚ ਜਿਹੜੀ ਆ ਉਹ ਮਿਲ ਜਾਂਦੀ ਹੈ, ਅਤੇ ਚਨਾਬ ਅੱਗੇ ਜਾ ਕੇ ਜਿਹੜਾ ਉਹ ਜੇਹਲਮ ਦੇ ਵਿੱਚ ਜਿਹੜਾ ਉਹ ਮਿਲ ਜਾਂਦਾ ਹੈ। ਸੋ ਇਸੇ ਤਰ੍ਹਾਂ ਜਿਹੜਾ ਜੇਹਲਮ ਆ ਉਹ ਫਿਰ ਅੱਗੇ ਜਾਂਦਾ ਹੋਇਆ, ਜਿਹੜਾ ਜੇਹਲਮ ਹੈ ਉਹ ਉੱਚ ਸ਼ਰੀਫ ਜਿਹੜੀ ਸਤਲੁਜ ਦੇ ਵਿੱਚ ਜਾ ਕੇ ਜਿਹੜਾ ਉਹ ਮਿਲ ਜਾਂਦਾ ਹੈ, ਅਤੇ ਜਿਹੜਾ ਸਤਲੁਜ ਆ ਫਿਰ ਉਹ ਅੱਗੇ ਜਾ ਕੇ ਇੰਡਸ ਦੇ ਵਿੱਚ ਜਿਹੜਾ ਉਹ ਮਿਲ ਜਾਂਦਾ। ਅਤੇ ਉੱਚ ਸ਼ਰੀਫ ਵਿੱਚ ਜਦੋਂ ਦਰਿਆ ਮਿਲ ਜਾਂਦੇ ਹਨ ਉਸ ਤੋਂ ਬਾਅਦ ਜਿਹੜਾ ਸਤਲੁਜ ਦਰਿਆ ਅਤੇ ਜੇਹਲਮ ਜਿਹੜਾ ਉਹ ਇਹਨਾਂ ਦਾ ਨਾਮ ਨਹੀਂ ਰਹਿੰਦਾ। ਉਸ ਤੋਂ ਬਾਅਦ ਇਹ ਦਰਿਆਵਾਂ ਦਾ ਜਿਹੜਾ ਨੇਮ ਆ ਉਹ ਪੰਚਨਦ ਹੋ ਜਾਂਦਾ ਹੈ, ਅਤੇ ਪੰਚਨਦ ਜਿਹੜਾ ਉਹ ਆ ਤੁਹਾਨੂੰ ਇਸੇ ਤਰ੍ਹਾਂ ਦੱਸਿਆ ਸੀ ਕਿ ਜਿਹੜਾ ਇਹ ਮਥਾਨਕੋਟ ਹੈ ਇਹਦੇ ਇੱਥੇ ਇੰਡਸ ਦੇ ਵਿੱਚ ਜਾ ਕੇ ਮਿਲ ਜਾਂਦੇ ਹਨ, ਅਤੇ ਅੱਗੇ ਜਿਹੜੀ ਇੰਡਸ ਆ ਉਹ ਅਰਬ ਸਾਗਰ ਵੱਲ ਨੂੰ ਜਿਹੜਾ ਫਲੋ ਉਹ ਕਰਦੀ ਹੈ। ਸੋ ਇਹ ਸਾਰੀ ਸਟੋਰੀ ਹੈ ਰਿਵਰਸ ਦੇ ਬਾਰੇ। ਇਹ ਤੁਸੀਂ ਬੜੇ ਹੀ ਧਿਆਨ ਦੇ ਨਾਲ ਆਪਣੇ ਨੋਟਬੁੱਕ ਦੇ ਉੱਤੇ ਨੋਟ ਡਾਊਨ ਜਿਹੜਾ ਉਹ ਕਰ ਲੈਣਾ ਹੈ। ਸੋ ਇਸੇ ਤਰ੍ਹਾਂ ਹੀ ਜਿਵੇਂ ਕਿ ਜੋ ਬਿਆਸ ਅਤੇ ਸਤਲੁਜ ਹੈ ਜਿਸ ਪੁਆਇੰਟ ਦੇ ਉੱਤੇ ਮਿਲਦੀਆਂ, ਤਾਂ ਉਹ ਜਿਹੜਾ ਪੁਆਇੰਟ ਹਰੀਕੇ ਪੁਆਇੰਟ ਦੇ ਉੱਤੇ ਮਿਲਦੀਆਂ ਨੇ, ਅਤੇ ਰਾਵੀ ਅਤੇ ਅੱਗੇ ਫਿਰ ਜੋ ਚਨਾਬ ਹੈ ਇਹ ਰੰਗਪੁਰ ਦੇ ਇਲਾਕੇ ਦੇ ਵਿੱਚ ਜਾ ਕੇ ਮਿਲਦੀਆਂ, ਅਤੇ ਚਨਾਬ ਅਤੇ ਜੋ ਜੇਹਲਮ ਹੈ ਉਹ ਜਿਵੇਂ ਤੁਹਾਨੂੰ ਪਿੱਛੇ ਦੱਸਿਆ ਕਿ ਉਹ ਜਿਹੜਾ ਇਹ ਵਾਲਾ ਇਲਾਕਾ ਉਹ ਤ੍ਰਿਮੂ ਦਾ ਇਲਾਕਾ ਆ ਜਾਂਦਾ ਹੈ, ਅਤੇ ਫਿਰ ਚਨਾਬ ਅਤੇ ਜਿਹੜੀ ਸਤਲੁਜ ਆ ਜੋ ਉਹ ਇਹ ਵਾਲਾ ਜੋ ਇਲਾਕਾ ਹੈ ਤਾਂ ਉਹਨੂੰ ਉੱਚ ਸ਼ਰੀਫ ਦੇ ਨਾਮ ਨਾਲ ਜਾਣਿਆ ਜਾਂਦਾ। ਅਤੇ ਨੈਕਸਟ ਫਿਰ ਜੋ ਜਦੋਂ ਇਹ ਉੱਚ ਸ਼ਰੀਫ ਦੇ ਵਿੱਚ ਮਿਲਦੀਆਂ ਤਾਂ ਉਸੇ ਤਰ੍ਹਾਂ ਹੀ ਜਿਹੜੀ ਸਤਲੁਜ ਅਤੇ ਚਨਾਬ ਇਹਨਾਂ ਦੇ ਨੇਮ ਨਹੀਂ ਰਹਿੰਦੇ, ਇਹਨੂੰ ਜਿਹੜਾ ਪੰਚ ਨਦੀ ਦੇ ਨਾਮ ਦੇ ਨਾਲ ਜਿਹੜਾ ਉਹ ਜਾਣਿਆ ਜਾਂਦਾ, ਅਤੇ ਪੰਚ ਨਦੀ ਅੱਗੇ ਜਾ ਕੇ ਫਿਰ ਇਸ ਪੁਆਇੰਟ ਦੇ ਉੱਤੇ ਜਿਹੜਾ ਉਹ ਮਿਥਾਨਕੋਟ ਦੇ ਇਲਾਕੇ ਦੇ ਵਿੱਚ ਇੰਡਸ ਨਦੀ ਦੇ ਵਿੱਚ ਜਿਹੜਾ ਉਹ ਮਿਲ ਜਾਂਦੀ ਹੈ। ਸੋ ਇਹ ਸਟੋਰੀ ਜਿਹੜੀ ਹੈ ਇਹਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਅੱਗੇ ਸਾਡੇ ਜਿਹੜੀ ਇਗਨਾਈਟਡ ਮਾਈਂਡ ਇੰਸਟੀਟਿਊਟ ਦੀ ਟੀਮ ਹੈ ਇਹਦੀ ਬੜੀ ਹੀ ਮਿਹਨਤ ਹੈ, ਬੜੇ ਹੀ ਮਿਹਨਤ ਦੇ ਨਾਲ ਇਹ ਜਿਹੜੇ ਤੁਹਾਡੇ ਸਾਹਮਣੇ ਚਾਰਟਸ ਨੇ ਜਾਂ ਜੋ ਪਿੱਛੇ ਤੁਹਾਨੂੰ ਮੈਪ ਜਿਵੇਂ ਦਿਖਾਇਆ ਗਿਆ ਹੈ, ਸੋ ਇਹਨੂੰ ਤੁਸੀਂ ਸਾਰਾ ਜਿਹੜਾ ਆਪਣੇ ਪਰਸਨਲ ਜਿਹੜੇ ਨੋਟਸ ਨੇ ਉਹ ਤੁਸੀਂ ਤਿਆਰ ਕਰ ਲੈਣੇ ਨੇ। ਸੋ ਜਿਹੜਾ ਸਤਲੁਜ ਹੈ ਇਹਦੀ ਜਿਹੜੀ ਲੈਂਥ ਆ ਉਹ ਸਭ ਤੋਂ ਜ਼ਿਆਦਾ ਯਾਨੀ ਕਿ 1500 ਕਿਲੋਮੀਟਰ ਹੈ। ਨਾਲ ਹੀ ਜਿਵੇਂ ਤੁਹਾਨੂੰ ਪਿੱਛੇ ਵੀ ਦੱਸਿਆ ਸੀ ਕਿ ਜਿਹੜਾ ਇਹਦਾ ਓਰੀਜਨ ਆ ਉਹ ਵੀ ਨਾਲ ਹੀ ਲਿਖਿਆ ਹੈ ਕਿ ਰਕਸਥਲ ਲੇਕ ਹੈ, ਜਿਹੜਾ ਬਿਆਸ ਹੈ ਉਹਦਾ ਬਾਰੇ ਵੀ ਤੁਹਾਨੂੰ ਜਿਹੜਾ ਕੀਤਾ ਹੈ, ਰਾਵੀ ਦਾ ਜ਼ਿਕਰ ਵੀ ਕੀਤਾ ਹੈ, ਚਨਾਬ ਦਾ ਵੀ ਕੀਤਾ ਹੈ, ਅਤੇ ਜੇਹਲਮ ਦਾ ਵੀ ਜਿਹੜਾ ਜ਼ਿਕਰ ਆ ਉਹ ਕੀਤਾ ਹੈ। ਨਾਲ ਹੀ ਜਿਹੜੀ ਨਦੀਆਂ ਅੱਗੇ ਟਰਮੀਨੇਟ ਯਾਨੀ ਕਿ ਇਕੱਠੀਆਂ ਮਿਲਦੀਆਂ ਤਾਂ ਸਤਲੁਜ ਜਿਹੜੀ ਉਹ ਅੱਗੇ ਜਿਹੜੀ ਜਾਂ ਚਨਾਬ ਆ ਉਹ ਜਿਹੜੀ ਸਤਲੁਜ ਦੇ ਵਿੱਚ ਜਾ ਕੇ ਮਿਲ ਜਾਂਦੀ ਹੈ, ਤਾਂ ਇਹ ਤੁਹਾਨੂੰ ਜਿਹੜੇ ਪੁਆਇੰਟਸ ਨੇ ਅੱਗੇ ਟਰਮੀਨੇਟ ਵਾਲੇ ਇਹ ਵੀ ਤੁਹਾਨੂੰ ਪਿੱਛੇ ਦੱਸੇ ਨੇ, ਅਤੇ ਜਿਹੜਾ ਉਹਨਾਂ ਦਾ ਓਰੀਜਨ ਆ ਉਹ ਵੀ ਤੁਹਾਨੂੰ ਬੜੇ ਹੀ ਡਿਟੇਲ ਦੇ ਵਿੱਚ ਪਿੱਛੇ ਜਿਹੜਾ ਉਹ ਦੱਸ ਦਿੱਤਾ ਗਿਆ ਹੈ। ਸੋ ਹੁਣ ਆਪਾਂ ਜਿਹੜੀ ਉਹ ਗੱਲ ਕਰਦੇ ਹਾਂ ਸੰਸਕ੍ਰਿਤ ਨੇਮਸ ਦੀ, ਕਿ ਸੰਸਕ੍ਰਿਤ ਦੇ ਜਿਹੜਾ ਨੇਮ ਨੇ
ਉਹਦੇ ਵਿੱਚ ਜਿਹੜਾ ਆਪਣਾ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਿਹੜਾ ਉਹ ਜਾਣਿਆ ਜਾਂਦਾ ਸੀ ਜਾਂ ਜਿਸ ਨੂੰ ਆਪਾਂ ਵੈਦਿਕ ਏਰਾ ਕਹਿੰਦੇ ਹਾਂ। ਸੋ ਸੰਸਕ੍ਰਿਤ ਦੇ ਵਿੱਚ ਸਤਲੁਜ ਨੂੰ ਜਿਹੜਾ ਉਹ ਸਤੁਦਰੀ ਦੇ ਨੇਮ ਨਾਲ ਜਾਣਿਆ ਜਾਂਦਾ ਹੈ, ਬਿਆਸ ਨੂੰ ਜਿਹੜਾ ਵਿਪਾਸਾ ਦੇ ਨੇਮ ਨਾਲ ਜਾਣਿਆ ਜਾਂਦਾ ਹੈ, ਰਾਵੀ ਨੂੰ ਜਿਹੜਾ ਪ੍ਰਸੁੰਨੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਅਤੇ ਚਨਾਬ ਨੂੰ ਅਸਗੁਨੀ ਦੇ ਨੇਮ ਦੇ ਨਾਲ, ਅਤੇ ਜੇਹਲਮ ਜੋ ਹੈ ਉਹਨੂੰ ਵਿਤਾਸਾ ਦੇ ਨਾਮ ਨਾਲ ਜਿਹੜਾ ਉਹ ਜਾਣਿਆ ਜਾਂਦਾ ਹੈ। ਸੋ ਨਾਲ ਹੀ ਇੱਕ ਇਹ ਵੀ ਸਟੋਰੀ ਹੈ ਕਿ ਜਿਹੜੇ ਆਪਣੇ ਇਹ ਵਾਲਾ ਜਾਣੀ ਕਿ ਦੋ ਦਰਿਆਵਾਂ ਦੇ ਵਿਚਕਾਰ ਦਾ ਜਿਹੜਾ ਇਲਾਕਾ ਹੈ ਜਿਵੇਂ ਬਿਆਸ ਹੈ ਅਤੇ ਨਾਲ ਹੀ ਸਤਲੁਜ ਦੇ ਜਿਹੜਾ ਵਿਚਕਾਰ ਵਾਲਾ ਇਲਾਕਾ ਇਹਨੂੰ ਜਾਂ ਦੋ ਦਰਿਆਵਾਂ ਦੇ ਵਿਚਕਾਰ ਦਾ ਜੋ ਇਲਾਕਾ ਹੈ ਉਹਨੂੰ ਦੁਆਬ ਕਿਹਾ ਜਾਂਦਾ, ਅਤੇ ਜਿਹੜੇ ਦੁਆਬ ਨੇ ਆਪਣੇ ਇਹ ਸਾਰੇ ਹੀ ਈਸਟ ਤੋਂ ਵੈਸਟ ਵੱਲ ਜਿਹੜੇ ਉਹ ਹੈਗੇ ਨੇ। ਸੋ ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਅਤੇ ਨੈਕਸਟ ਅਗਰ ਆਪਾਂ ਗ੍ਰੀਕ ਨੇਮ ਦੀ ਗੱਲ ਕਰੀਏ ਤਾਂ ਸਤਲੁਜ ਨੂੰ ਜਿਹੜਾ ਹੈ ਗ੍ਰੀਕ ਨੇਮ ਦੇ ਵਿੱਚ ਹੈਜ਼ੀਡ੍ਰੋਸ ਦੇ ਨੇਮ ਨਾਲ ਜਾਣਿਆ ਜਾਂਦਾ ਸੀ। ਨੈਕਸਟ ਜੋ ਬਿਆਸ ਹੈ ਉਹਨੂੰ ਹਾਈਪਾਸਿਸ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜਿੱਥੇ ਕਿ ਸਿਕੰਦਰ ਦੀ ਸੈਨਾ ਸੀ ਉਹ ਵਾਪਸ ਹੋ ਗਈ ਸੀਗੀ, ਬਿਨਾਂ ਲੜਾਈ ਤੋਂ ਹੀ ਜਿਹੜੀ ਉਹਨਾਂ ਨੂੰ ਵਾਪਸ ਜੋ ਮੁੜਨਾ ਪਿਆ ਸੀ। ਜੋ ਰਾਵੀ ਹੈ ਉਸਨੂੰ ਹਾਈਡਰੋਟਿਸ ਦੇ ਨੇਮ ਦੇ ਨਾਲ ਜਾਣਿਆ ਜਾਂਦਾ ਹੈ, ਅਤੇ ਚਨਾਬ ਹੈ ਜੋ ਉਹਨੂੰ ਐਸੀ ਕਿੰਸ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ, ਅਤੇ ਲਾਸਟ ਦੇ ਉੱਤੇ ਜੋ ਜੇਹਲਮ ਹੈ ਉਸਨੂੰ ਹਾਈਡਸਪਾਸ ਦੇ ਨਾਲ ਜੋ ਜਾਣਿਆ ਜਾਂਦਾ। ਸੋ ਇਹ ਜੋ ਹਾਈਡਪਾਸ ਉਹੀ ਹੈ ਜਿੱਥੇ ਇਸ ਲੜਾਈ ਦੇ ਵਿੱਚ ਜਿਹੜੇ ਅਲੈਗਜ਼ੈਂਡਰ ਨੇ ਜਿਹੜਾ ਉਹ ਹਰਾਇਆ ਸੀਗਾ। ਸੋ ਇਹ ਤੁਸੀਂ ਸਾਰੇ ਆਪਣੇ ਬੜੇ ਹੀ ਧਿਆਨ ਦੇ ਨਾਲ ਜਿਹੜਾ ਪੁਆਇੰਟਸ ਨੇ ਜਿਹੜੇ ਉਹ ਨੋਟ ਤੁਸੀਂ ਕਰ ਲੈਣੇ ਹੈਗੇ ਆ। ਅਤੇ ਨੈਕਸਟ ਆਪਾਂ ਉਸ ਤੋਂ ਅੱਗੇ ਆਪਾਂ ਦੁਆਬ ਦੇ ਵੀ ਜਿਵੇਂ ਕਿ ਪਿੱਛੇ ਜ਼ਿਕਰ ਕੀਤਾ ਸੀ ਦੁਆਬ ਦਾ ਵੀ, ਉਸ ਦਾ ਵੀ ਆਪਾਂ ਅੱਗੇ ਜਿਹੜਾ ਇਹ ਜ਼ਿਕਰ ਉਹ ਕਰਾਂਗੇ। ਨੈਕਸਟ ਆਪਾਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਪ੍ਰੋਜੈਕਟਸ ਨੇ, ਜਾਂ ਹਾਈਡਰੋ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਉਹ ਕਿਹੜੇ ਕਿਹੜੇ ਰਿਵਰਸ ਦੇ ਕੰਢੇ ਦੇ ਉੱਤੇ ਜਿਹੜੇ ਉਹ ਬਣੇ ਨੇ। ਜਿਵੇਂ ਕਿ ਸਭ ਤੋਂ ਇਹਨਾਂ ਤੋਂ ਇੰਪੋਰਟੈਂਟ ਹੈ ਰਣਜੀਤ ਸਾਗਰ, ਜਾਂ ਫਿਰ ਇਹਨੂੰ ਥੇਨ ਡੈਮ ਪ੍ਰੋਜੈਕਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਜੋ ਹੈ ਰਾਵੀ ਦੇ ਕੰਢੇ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਜਿਹੜਾ ਲਾਇਆ ਗਿਆ ਹੈ, ਅਤੇ ਬਿਲਕੁਲ ਲਾਰਜੈਸਟ ਹਾਈਡਰੋ ਇਲੈਕਟ੍ਰੋਨਿਕ ਡੈਮ ਜਿਹੜਾ ਸਟੇਟ ਆਫ ਪੰਜਾਬ ਦਾ ਹੈ। ਨੈਕਸਟ ਹੈ ਸ਼ਾਹਪੁਰ ਕੰਢੀ ਡੈਮ ਪ੍ਰੋਜੈਕਟ, ਇਹ ਵੀ ਰਾਵੀ ਕੰਢੇ ਦੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਹੈ। ਅਤੇ ਇਹ ਜੋ ਪ੍ਰੋਜੈਕਟ ਹੈ ਇਹਦਾ ਡਿਸਪਿਊਟ ਜਿਹੜਾ ਉਹ ਜੰਮੂ ਕਸ਼ਮੀਰ ਅਤੇ ਪੰਜਾਬ ਦੇ ਵਿੱਚ ਇਲੈਕਟ੍ਰੀਸਿਟੀ ਨੂੰ ਜਿਹੜਾ ਉਹ ਚੱਲ ਰਿਹਾ ਹੈ ਕਰੰਟ। ਸੋ ਅਨੰਦਪੁਰ ਸਾਹਿਬ ਹਾਈਡਰੋ ਪ੍ਰੋਜੈਕਟ ਹੈ। ਨੈਕਸਟ ਇਹ ਸਤਲੁਜ ਰਿਵਰ ਅਨੰਦਪੁਰ ਸਾਹਿਬ ਦੇ ਕੋਲ ਰੂਪਨਗਰ ਦੇ ਵਿੱਚ ਜਿਹੜਾ ਉਹ ਬਣਿਆ ਹੈ। ਨੈਕਸਟ ਵਾਲਾ ਭਾਖੜਾ ਡੈਮ ਔਰ ਗੋਬਿੰਦ ਸਾਗਰ ਪ੍ਰੋਜੈਕਟ ਹੈ, ਇਹ ਸਤਲੁਜ ਰਿਵਰ ਦੇ ਉੱਤੇ ਬਿਲਾਸਪੁਰ ਜੋ ਹਿਮਾਚਲ ਦੇ ਵਿੱਚ ਹੈ ਉੱਥੇ ਹੈ। ਅਤੇ ਇਹਦੀ ਜਿਹੜੀ ਇਨੈਗੋਰੇਸ਼ਨ ਸੀਗੀ ਉਹ ਜਵਾਹਰ ਲਾਲ ਨਹਿਰੂ ਦੁਆਰਾ ਕੀਤੀ ਗਈ ਸੀ, ਅਤੇ ਉਸ ਟਾਈਮ ਜਵਾਹਰ ਲਾਲ ਨਹਿਰੂ ਨੂੰ ਜਿਹੜਾ ਨਿਊ ਟੈਂਪਲ ਦਾ ਜਿਹੜਾ ਨੇਮ ਆ ਆਪਣਾ ਜਵਾਹਰ ਲਾਲ ਨਹਿਰੂ ਦੁਆਰਾ ਜਿਹੜਾ ਨਿਊ ਟੈਂਪਲ ਦਾ ਨੇਮ ਆ ਉਹ ਜਿਹੜਾ ਉਹ ਇਸ ਪ੍ਰੋਜੈਕਟ ਨੂੰ ਦਿੱਤਾ ਗਿਆ ਸੀ। ਸੋ ਨੈਕਸਟ ਹੈ ਪੌਂਗ ਡੈਮ ਔਰ ਬਿਆਸ ਡੈਮ, ਤੋਂ ਇਹ ਜਿਹੜਾ ਬਿਆਸ ਦੇ ਕੰਢੇ ਦੇ ਉੱਤੇ ਹਿਮਾਚਲ ਦਿੱਤੀ ਹੈ। ਸੋ ਇਹ ਵੀ ਜਿਹੜੇ ਤੁਸੀਂ ਆਪਣਾ ਧਿਆਨ ਨੋਟ ਕਰ ਲੈਣੇ ਨੇ ਧਿਆਨ ਦੇ ਵਿੱਚ ਰੱਖਦੇ, ਕਿਉਂ ਕਰਕੇ ਇਹ ਪੀ ਪੀ ਐੱਸ ਸੀ ਨੂੰ PSSB ਦੇ ਪੁਆਇੰਟ ਆਫ ਵਿਊ ਦੇ ਨਾਲ ਬਹੁਤ ਹੀ ਇੰਪੋਰਟੈਂਟ ਨੇ, ਕਿਉਂ ਕਰਕੇ ਇਹ ਜਿਹੜੇ ਕੁਸ਼ਚਨ ਨੇ ਤੁਹਾਨੂੰ ਬਿਲਕੁਲ ਡਾਇਰੈਕਟ ਜਿਹੜੇ ਉਹ ਤੁਹਾਨੂੰ ਇਗਜ਼ਾਮਸ ਦੇ ਵਿੱਚ ਜਿਹੜਾ ਪੁੱਛੇ ਜਾਂਦੇ ਨੇ। ਨੈਕਸਟ ਆਪਾਂ ਗੱਲ ਕਰਦੇ ਹਾਂ ਦੁਆਬ ਦੀ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਦਾ ਏਰੀਆ ਬਿਟਵੀਨ ਟੂ ਰਿਵਰਸ ਇਜ਼ ਕਾਲਡ ਦੁਆਬ। ਸੋ ਦਿਸ ਵਰਡ ਇਜ਼ ਮੇਡ ਆਫ ਟੂ ਪਰਸ਼ੀਅਨ ਵਰਡਸ, ਦੋ ਮੀਨਸ ਟੂ ਔਰ ਆਬ ਮੀਨਸ ਵਾਟਰ ਆਫ ਰਿਵਰ। ਸੋ ਦੋ ਦਰਿਆਵਾਂ ਦੇ ਵਿਚਕਾਰਲਾ ਖੇਤਰ ਜਾਂ ਏਰੀਆ ਜਾਂ ਫਿਰ ਦੋ ਪਾਣੀਆਂ
ਅਤੇ ਜੋ ਵਿਚਕਾਰ ਦਾ ਜੋ ਖੇਤਰ ਹੈ ਉਹਨੂੰ ਦੁਆਬ ਦੇ ਨਾਮ ਨਾਲ ਜੋ ਜਾਣਿਆ ਜਾਂਦਾ ਹੈ, ਜਾਂ ਫਿਰ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਦੋ ਨੈਚੁਰਲ ਜਿਹੜੇ ਬਣੇ ਦਰਿਆਵਾਂ ਦੇ ਵਿਚਕਾਰ ਦਾ ਜੋ ਏਰੀਆ ਜਾਂ ਇਲਾਕਾ ਹੈ ਉਸ ਨੂੰ ਦੁਆਬ ਦੇ ਨਾਮ ਨਾਲ ਜੋ ਜਾਣਿਆ ਜਾਂਦਾ ਹੈ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਜਿਵੇਂ ਕਿ ਆਪਣੇ ਬਿਸਤ ਦੁਆਬ ਹੈ ਜਿਹੜਾ ਉਹ ਬਿਆਸ ਅਤੇ ਸਤਲੁਜ ਦੇ ਦੋਨਾਂ ਦੇ ਵਿਚਕਾਰ ਦੇ ਇਲਾਕੇ ਨੂੰ ਬਿਸਤ ਦੁਆਬ ਕਿਹਾ ਜਾਂਦਾ ਹੈ, ਅਤੇ ਇਹਨੂੰ ਨਾਲ ਹੀ ਜਲੰਧਰ ਦੁਆਬ ਦੇ ਨਾਲ ਨਾਲ ਵੀ ਜਾਣਿਆ ਜਾਂਦਾ ਹੈ। ਨੈਕਸਟ ਹੈ ਬਾਰੀ ਦੁਆਬ, ਬਿਆਸ ਅਤੇ ਰਾਵੀ ਦੇ ਵਿਚਕਾਰ ਵਾਲਾ ਜੋ ਇਲਾਕਾ ਹੈ ਉਸ ਨੂੰ ਬਾਰੀ ਦੁਆਬ ਦੇ ਨਾਲ ਨਾਲ ਜਾਣਿਆ ਜਾਂਦਾ ਹੈ, ਅਤੇ ਇਸ ਪਾਰਟ ਨੂੰ ਜਿਹੜਾ ਮਾਝਾ ਰੀਜਨ ਆਫ ਪੰਜਾਬ ਦੇ ਨਾਮ ਨਾਲ ਵੀ ਤੁਸੀਂ ਜਾਣਦੇ ਹੋ। ਨੈਕਸਟ ਹੈ ਰਚਨਾ ਦੁਆਬ, ਰਚਨਾ ਦੁਆਬ ਹੈ ਜੋ ਰਾਵੀ ਅਤੇ ਚਨਾਬ ਜੋ ਰਿਵਰਸ ਨੇ ਉਹਨਾਂ ਦੇ ਵਿਚਕਾਰਲਾ ਜੋ ਇਲਾਕਾ ਹੈ ਉਹਨੂੰ ਰਚਨਾ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਅਤੇ ਇਹ ਜੋ ਏਰੀਆ ਹੈ ਉਹ ਜੋ ਪਾਕਿਸਤਾਨ ਦੀ ਪੰਜਾਬ ਪ੍ਰੋਵਿੰਸ ਹੈ ਉਸ ਦੇ ਵਿੱਚ ਆਉਂਦਾ ਹੈ, ਅਤੇ ਇਹਨੂੰ ਨਾਲ ਹੀ ਮਾਝਾ ਰੀਜਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਨੈਕਸਟ ਵਾਲਾ ਚੱਜ ਦੁਆਬ ਮੀਨਸ ਕਿ ਜੇਹਲਮ ਅਤੇ ਚਨਾਬ ਦੇ ਵਿੱਚ ਜੋ ਦੋਨਾਂ ਦਰਿਆਵਾਂ ਦੇ ਵਿਚਕਾਰ ਦਾ ਜੋ ਖੇਤਰ ਹੈ ਜਾਂ ਇਲਾਕਾ ਉਹਨੂੰ ਚੱਜ ਦੁਆਬ ਦੇ ਨਾਲ ਨਾਲ ਜਾਣਿਆ ਜਾਂਦਾ ਹੈ, ਅਤੇ ਲਾਸਟ ਦੇ ਉੱਤੇ ਸਿੰਧ ਸਾਗਰ ਦੁਆਬ ਜੋ ਆ ਉਹ ਜੇਹਲਮ ਐਂਡ ਇੰਡਸ ਰਿਵਰ ਹੈ ਜੋ ਉਹਦੇ ਦਰਮਿਆਨ ਜਾਂ ਉਹਨਾਂ ਦੇ ਵਿਚਕਾਰ ਦਾ ਜੋ ਇਲਾਕਾ ਹੈ ਉਹਨੂੰ ਸਿੰਧ ਦੁਆਬ ਦੇ ਨਾਮ ਨਾਲ ਜੋ ਹੈ ਜਾਣਿਆ ਜਾਂਦਾ ਹੈ। ਨੈਕਸਟ ਹੀ ਆਪਾਂ ਗੱਲ ਕਰਾਂਗੇ ਕਿ ਜਿਹੜੇ ਸਿਟੀਜ਼ ਨੇ, ਕਿਉਂ ਕਰਕੇ ਪਿਛਲੇ PCS ਦੇ ਵਿੱਚ ਵੀ ਜਿਹੜਾ 2018 ਦੇ ਵਿੱਚ ਜੋ ਹੋਇਆ ਸੀ ਉਹਦੇ ਵਿੱਚ ਡਾਇਰੈਕਟ ਜਿਹੜਾ ਉਹ ਕੁਐਸਚਨ ਜਿਹੜੇ ਨੇ ਉਹ ਪੁੱਛੇ ਗਏ ਸੀ ਕਿ ਸਤਲੁਜ ਜੋ ਰਿਵਰ ਹੈ ਉਹਦੇ ਲੈਫਟ ਅਤੇ ਰਾਈਟ ਜੋ ਹੈ ਮਤਲਬ ਕਿ ਬੈਂਕ ਜਾਂ ਕੰਢਾ ਹੈ ਉਹਦੇ 'ਤੇ ਕਿਹੜੇ ਕਿਹੜੇ ਸਿਟੀ ਬਣੇ ਨੇ। ਸੋ ਇਹ ਬਿਲਕੁਲ ਡਾਇਰੈਕਟ ਜਿਹੜਾ ਤੁਹਾਨੂੰ ਸਵਾਲ ਜਿਹੜਾ ਉਹ ਪੁੱਛਿਆ ਜਾਂਦਾ। ਸੋ ਇਹ ਵੀ ਤੁਸੀਂ ਸਤਲੁਜ ਦੇ, ਬਿਆਸ ਦੇ, ਰਾਵੀ ਦੇ ਜੋ ਲੈਫਟ ਅਤੇ ਰਾਈਟ ਵਾਲੇ ਸਿਟੀ ਨੇ ਇਹ ਤੁਸੀਂ ਕਰ ਲੈਣੇ ਹੈ। ਸੋ ਸਾਡੇ ਹੀ ਟੀਮ ਵੱਲੋਂ ਤੁਹਾਨੂੰ ਕੋਈ ਵੀ ਜਿਹੜੀ ਕੰਪਲੇਂਟ ਆ ਉਹ ਇਵੇਂ ਨਹੀਂ ਮਿਲੂਗੀ ਕਿ ਜਿਹੜਾ ਸਾਡਾ ਸਿਲੇਬਸ ਆ ਉਹ ਤੁਸੀਂ ਨਹੀਂ ਕੰਪਲੀਟ ਕਰਵਾਇਆ। ਸੋ ਐਗਜ਼ਾਮੀਨਰ ਦੁਆਰਾ ਜੋ ਕੁਐਸਚਨ ਨੇ ਉਹ ਕਿਤੋਂ ਵੀ ਪੁੱਛੇ ਜਾ ਸਕਦੇ ਆ। ਸੋ ਤੁਸੀਂ ਉਸ ਪੁਆਇੰਟ ਆਫ ਵਿਊ ਦੇ ਨਾਲ ਕੰਪਲੀਟ ਜੋ ਕਰ ਲੈਣੇ, ਜਿਸ ਤਰ੍ਹਾਂ ਜੋ ਫਿਰੋਜ਼ਪੁਰ ਹੈ ਉਹ ਸਤਲੁਜ ਦੇ ਲੈਫਟ ਕੰਢੇ ਦੇ ਉੱਤੇ ਹੈ, ਹਰੀ ਕੇ ਹੈ ਜੋ ਰਾਈਟ ਕੰਢੇ ਦੇ ਉੱਤੇ ਹੈ, ਇਸੇ ਤਰ੍ਹਾਂ ਬਿਆਸ ਦਾ ਜਿਵੇਂ ਗੋਇੰਦਵਾਲ ਹੈ ਇਹ ਰਾਈਟ ਬੈਂਕ ਦੇ ਉੱਤੇ ਹੈ, ਇਸੇ ਤਰ੍ਹਾਂ ਡੇਰਾ ਬਾਬਾ ਜੈਮਲ ਸਿੰਘ ਜੋ ਇੰਪੋਰਟੈਂਟ ਹੈ ਕਪੂਰਥਲੇ ਦਾ ਤਾਂ ਲੈਫਟ ਬਿਆਸ ਦੇ ਕੰਢੇ ਦੇ ਉੱਤੇ ਹੈ, ਇਸੇ ਤਰ੍ਹਾਂ ਹੀ ਜਿਵੇਂ ਰਾਵੀ ਹੈ ਰਾਵੀ ਦੇ ਲੈਫਟ ਅਤੇ ਰਾਈਟ ਵਾਲੇ ਜੋ ਹੈਗੇ ਨੇ ਜੋ ਇਲਾਕੇ ਇਹਨਾਂ ਨੂੰ ਵੀ ਤੁਸੀਂ ਧਿਆਨ ਦੇ ਨਾਲ ਜਿਹੜਾ ਉਹ ਕਰ ਲੈਣਾ ਹੈ। ਸੋ ਹੁਣ ਅੱਜ ਆਪਾਂ ਉੱਪਰ ਜਿਹੜਾ ਇੰਡੀਆ ਦਾ ਨੌਰਦਰਨ ਵਾਲਾ ਪਾਰਟ ਹੈ ਉਹਦੇ ਆਲਮੋਸਟ ਜੋ ਰਿਵਰਸ ਨੇ ਉਹ ਆਪਾਂ ਕੰਪਲੀਟ ਕਰ ਲਈਆਂ ਕਿ ਇਹ ਜੋ ਇਹਨਾਂ ਦਾ ਓਰੀਜਨਸ ਰਿਵਰ ਦਾ ਅਤੇ ਉਹ ਕਿੱਥੋਂ ਤੋਂ ਲੈ ਕੇ ਕਿਸ ਸਾਈਡ ਵੱਲ ਨੂੰ ਫਲੋ ਕਰਦੀਆਂ ਅਤੇ ਨੈਕਸਟ ਉਹ ਅੱਗੇ ਫਿਰ ਅਰਬ ਸਾਗਰ ਦੇ ਵਿੱਚ ਕਿਸ ਤਰ੍ਹਾਂ ਜਾ ਕੇ ਉਹ ਮਿਲਦੀਆਂ। ਸੋ ਨੈਕਸਟ ਜਿਵੇਂ ਆਪਾਂ ਨੈਕਸਟ ਵਾਲੇ ਲੈਕਚਰਸ ਦੇ ਵਿੱਚ ਜਾਂ ਆਪਾਂ ਜੀਓਗ੍ਰਾਫੀ ਦੇ ਵਿੱਚ ਕੰਪਲੀਟ ਜਿਵੇਂ ਕਿ ਬ੍ਰਹਮਪੁੱਤਰਾ ਹੈ, ਗੰਗਾ ਹੈ, ਯਮੁਨਾ ਹੈ, ਮਹਾਨਦੀ ਹੈ, ਇਹ ਮਹਾਨਦੀ ਆ ਗਈ, ਗੋਦਾਵਰੀ ਆ ਗਈ, ਕ੍ਰਿਸ਼ਨਾ ਆ ਗਈ, ਕਵੇਰੀ, ਸੋ ਇਹ ਵੀ ਆਪਾਂ ਪੂਰਾ ਫੁੱਲ ਫਲੈਜ ਜਿਹੜਾ ਸਿਲੇਬਸ ਆ ਉਹ ਕੰਪਲੀਟ ਕਰਾਂਗੇ। ਸੋ ਨੈਕਸਟ ਆਪਾਂ ਦੇਖਦੇ ਹਾਂ ਡਰੇਨੇਜ ਜਾਂ ਇਰੀਗੇਸ਼ਨ ਸਿਸਟਮ ਹੈ ਜੋ ਪੰਜਾਬ ਦਾ ਉਹ ਕਿਸ ਤਰ੍ਹਾਂ ਦਾ ਹੈ। ਸੋ ਸਭ ਤੋਂ ਪਹਿਲੀਆਂ ਦੇ ਵਿੱਚ ਜੋ ਜਿਸ ਤਰ੍ਹਾਂ ਆਪਾਂ ਉੱਪਰ ਰਿਵਰਸ ਕੀਤੀਆਂ ਸੀਗੀਆਂ ਤਾਂ ਰਿਵਰਸ ਤੋਂ ਅੱਗੇ ਜਿਹੜੀਆਂ ਟ੍ਰਿਬਿਊਟਰੀਜ਼ ਜਾਂ ਕਨਾਲਸ ਨੇ ਉਹ ਗਵਰਨਮੈਂਟ ਵੱਲੋਂ ਜਿਹੜੀਆਂ ਉਹ ਬਣਾਈਆਂ ਗਈਆਂ ਸੀ ਅਤੇ ਉਹਨਾਂ ਦਾ ਫਿਰ ਜੋ ਪਾਣੀ ਜੋ ਉਹਦੇ 'ਚ ਫਲੋ ਕਰਦਾ ਤਾਂ ਉਹਨੂੰ ਬੜੇ ਹੀ ਵਧੀਆ ਢੰਗ ਦੇ ਨਾਲ ਜਾਂ ਜੋ ਡਰੇਨੇਜ ਜਾਂ ਇਰੀਗੇਸ਼ਨ ਸਿਸਟਮ ਆ ਉਹ ਪੰਜਾਬ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਰਿਹਾ ਹੈ ਉਹਦੇ ਬਾਰੇ ਹੁਣ ਆਪਾਂ ਪੜ੍ਹਾਂਗੇ। ਸੋ ਫਸਟ ਹੈ ਅਪਰ ਬਾਰੀ ਦੁਆਬ ਕਨਾਲ, ਜੋ
ਰਾਵੀ ਦਰਿਆ ਵਿੱਚੋਂ ਮਾਧੋਪੁਰ ਦਾ ਜਿਹੜਾ ਪਠਾਨਕੋਟ ਦੇ ਕੋਲੋਂ ਇਹ ਜਿਹੜੀ ਨਹਿਰ ਆ ਉਹ ਨਿਕਲਦੀ ਹੈ ਅਤੇ ਇਸ ਨੂੰ ਬ੍ਰਿਟਿਸ਼ ਦੇ ਟਾਈਮ ਦੇ ਉੱਤੇ ਜਿਹੜਾ ਉਹ ਡਿਵੈਲਪ ਜੋ ਕੀਤੀ ਗਈ ਹੈ 1879 ਦੇ ਵਿੱਚ ਅਤੇ ਇਹ ਜੋ ਕਨਾਲ ਹੈ ਇਹ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਇਲਾਕੇ ਨੇ ਜੋ ਉਹਨਾਂ ਨੂੰ ਇਰੀਗੇਟ ਕਰਦੀ ਹੈ। ਨੈਕਸਟ ਹੈ ਵੈਸਟਰਨ ਯਮੁਨਾ ਕਨਾਲ, ਇਹ ਦਿੱਲੀ ਸਲਤਨਤ ਦੇ ਟਾਈਮ ਦੇ ਉੱਤੇ ਜੋ ਬਣੀ ਸੀ ਅਤੇ ਇਸ ਨੂੰ ਅਪਰੋਕਸ 1873 ਦੇ ਵਿੱਚ ਬ੍ਰਿਟਿਸ਼ ਦੁਆਰਾ ਜਿਹੜਾ ਉਹ ਡਿਵੈਲਪ ਕਰਵਾਇਆ ਗਿਆ ਸੀ। ਸੋ ਇਸ ਵਿੱਚ ਵਿੱਚੋਂ ਜਿਹੜੀਆਂ ਅੱਗੇ ਬੜੀਆਂ ਹੀ ਇੰਪੋਰਟੈਂਟਸ ਇਹਦੀਆਂ ਮੇਨ ਬ੍ਰਾਂਚ ਨੇ ਜਿਵੇਂ ਕਿ ਨਿਕਲਦੀਆਂ, ਜਿਵੇਂ ਕਿ ਦਿੱਲੀ ਹੈ, ਹੰਸੀ ਹੈ, ਸਿਰਸਾ ਅਤੇ ਹੈ ਬੋਟਾਨਾ। ਸੋ ਇਸ ਤਰ੍ਹਾਂ ਹੀ ਜਿਵੇਂ ਇਹਨਾਂ ਵਿੱਚੋਂ ਜੋ ਹੰਸੀ ਨਦੀ ਹੈ ਉਹਨੂੰ ਲੈ ਕੇ ਵੀ ਕਾਫੀ ਕੰਫਲਿਕਟ ਅਤੇ ਜਿਹੜਾ ਵਿਵਾਦ ਜਿਹੜਾ ਉਹ ਚੱਲ ਰਿਹਾ। ਸੋ ਇਹ ਜੋ ਵੈਸਟਰਨ ਯਮੁਨਾ ਕਨਾਲ ਹੈ ਇਹ ਸੋਨੀਪਤ, ਕਰਨਾਲ, ਕੁਰੂਕਸ਼ੇਤਰ, ਜੀਂਦ, ਅੰਬਾਲਾ ਅਤੇ ਹਿਸਾਰ ਜੋ ਕਿ ਹਰਿਆਣੇ ਦੇ ਡਿਸਟ੍ਰਿਕਟ ਨੇ ਇਹਨਾਂ ਨੂੰ ਜਿਹੜਾ ਇਰੀਗੇਟ ਉਹ ਕਰਦੀ ਹੈ। ਨੈਕਸਟ ਆਪਾਂ ਦੇਖਦੇ ਹਾਂ ਸਰਹੰਦ ਕਨਾਲ ਨੂੰ, ਇਹ ਜੋ ਨਹਿਰ ਹੈ ਇਹ ਸਤਲੁਜ ਵਿੱਚੋਂ ਰੂਪਨਗਰ ਦੇ ਕੋਲੋਂ ਜਿਹੜਾ ਇਹਦਾ ਓਰੀਜਨ ਆ ਉਹ ਸਰਹੰਦ ਕਨਾਲ ਦਾ ਹੁੰਦਾ ਹੈ। ਇਹਨੂੰ ਵੀ ਜਿਹੜਾ ਬ੍ਰਿਟਿਸ਼ ਦੇ ਟਾਈਮ ਦੇ ਵਿੱਚ ਜਿਹੜਾ ਉਹ ਕੰਪਲੀਟ 1886 ਦੇ ਵਿੱਚ ਕਰਵਾਇਆ ਗਿਆ ਸੀ ਅਤੇ ਇਹ ਜਿਹੜੀ ਨਹਿਰ ਦੇ ਨਾਲ ਪਟਿਆਲੇ ਦਾ ਇਲਾਕਾ, ਸੰਗਰੂਰ, ਬਠਿੰਡਾ, ਲੁਧਿਆਣਾ, ਫਿਰੋਜ਼ਪੁਰ ਅਤੇ ਫਰੀਦਕੋਟ ਡਿਸਟ੍ਰਿਕਟ ਨੂੰ ਜਿਹੜਾ ਇਰੀਗੇਟ ਉਹ ਕੀਤਾ ਜਾਂਦਾ ਅਤੇ ਇਸ ਨਹਿਰ ਦੀਆਂ ਜੋ ਮੇਨ ਬ੍ਰਾਂਚਿਸ ਨੇ ਉਹ ਪਟਿਆਲਾ, ਕੋਟਲਾ, ਬਠਿੰਡਾ ਅਤੇ ਅਬੋਹਰ ਨੇ। ਸੋ ਨੈਕਸਟ ਇਸ ਤਰ੍ਹਾਂ ਹੀ ਸਰਹੰਦ ਫੀਡਰ ਕਨਾਲ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹ ਨਹਿਰ ਆ ਜਿਹੜੀ ਜਵਾਹਰ ਲਾਲ ਨਹਿਰੂ ਦੇ ਟਾਈਮ ਦੇ ਵਿੱਚ 1960 ਦੇ ਵਿੱਚ ਜਿਹੜਾ ਉਹ ਬਣੀ ਸੀ। ਸੋ ਇਹ ਨਹਿਰ ਜੋ ਹੈ ਇਹ ਫਿਰੋਜ਼ਪੁਰ, ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਜੋ ਡਿਸਟ੍ਰਿਕਟ ਹੈ ਉਹਦੇ ਨਾਲ ਹੀ ਇਸ ਤੋਂ ਅੱਗੇ ਜੋ ਰਾਜਸਥਾਨ ਦੇ ਵਿੱਚ ਇੰਟਰ ਜੋ ਹੋ ਜਾਂਦੀ ਹੈ। ਸੋ ਨੈਕਸਟ ਅਗਰ ਆਪਾਂ ਇਹ ਜੋ ਨਹਿਰ ਹੈ ਇਹਦਾ ਸਭ ਤੋਂ ਫਸਟ ਪੁਆਇੰਟ ਹੈ ਤਾਂ ਮੱਲਾਂਵਾਲ ਜੋ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਤਹਿਸੀਲ ਜ਼ੀਰਾ ਹੈ ਉੱਥੇ ਇਹਦਾ ਜਿਹੜਾ ਓਰੀਜਨ ਆ ਉਹ ਜੋ ਹੁੰਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਤਾਂ ਭਾਖੜਾ ਨੰਗਲ ਜੋ ਕਨਾਲ ਹੈ ਉਹਦੇ ਬਾਰੇ, ਇਹ ਜੋ ਨਹਿਰ ਹੈ ਇਹ ਆਫਟਰ ਇੰਡੀਪੈਂਡੈਂਸ ਮਤਲਬ ਕਿ ਆਜ਼ਾਦ ਭਾਰਤ ਦੇ ਵਿੱਚ ਡਿਵੈਲਪ ਜੋ ਕਰਵਾਈ ਗਈ ਸੀ ਇਹਨੂੰ ਜਿਹੜਾ ਕੰਪਲੀਟ ਉਹ 1954 ਦੇ ਵਿੱਚ ਕਰਵਾਇਆ ਗਿਆ ਸੀ ਅਤੇ ਇਹ ਆਪਣੀ ਜੋ ਕਨਾਲ ਹੈ ਇਹ ਬਿਲਕੁਲ ਪੱਕੀ ਅਤੇ ਬੜੀ ਹੀ ਇੰਪੋਰਟੈਂਟ ਹੈ ਪੇਪਰਾਂ ਦੇ ਪੁਆਇੰਟ ਆਫ ਵਿਊ ਦੇ ਨਾਲ। ਕਾਫੀ ਵਾਰ ਇਹਦੇ ਵਿੱਚੋਂ ਜਿਹੜੇ ਕੁਐਸਚਨ ਨੇ ਉਹ ਪੁੱਛੇ ਜਾਂਦੇ ਨੇ। ਸੋ ਇਹ ਜੋ ਭਾਖੜਾ ਡੈਮ ਹੈ ਵੀ ਰੂਪਨਗਰ ਦੇ ਕੋਲੋਂ ਮਤਲਬ ਕੀਤੀ ਗਈ ਸੀ ਸਤਲੁਜ ਦੇ ਵਿੱਚੋਂ ਹੀ ਭਾਖੜਾ ਜੋ ਨੰਗਲ ਹੈ ਕਨਾਲ ਹੈ ਉਹਨੂੰ, ਤਾਂ ਇਹ ਪੰਜਾਬ ਦੇ ਜਲੰਧਰ ਵਾਲਾ ਖੇਤਰ, ਲੁਧਿਆਣਾ, ਫਿਰੋਜ਼ਪੁਰ ਅਤੇ ਪਟਿਆਲਾ ਡਿਸਟ੍ਰਿਕਟ ਹੈ ਉਹਨੂੰ ਇਰੀਗੇਟ ਕਰਦੀ ਹੈ ਅਤੇ ਉਸ ਤੋਂ ਬਾਅਦ ਇਹ ਫਿਰ ਰਾਜਸਥਾਨ ਦੇ ਵਿੱਚ ਜਿਹੜਾ ਅੱਗੇ ਇੰਟਰ ਹੋ ਜਾਂਦੀ ਹੈ। ਨੈਕਸਟ ਗੱਲ ਕਰਦੇ ਹਾਂ ਆਪਾਂ ਬਿਸਤ ਦੁਆਬ ਕਨਾਲ ਦੀ, ਤਾਂ ਬਿਸਤ ਦੁਆਬ ਕਨਾਲ ਜੋ ਹੈ ਇਹ ਜੋ ਬਿਆਸ ਅਤੇ ਸਤਲੁਜ ਦੇ ਵਿਚਾਲੇ ਵਾਲਾ ਇਲਾਕਾ ਉਹਨੂੰ ਉਹਦੇ ਵਿੱਚ ਜਿਹੜੀ ਇਹ ਬਿਸਤ ਦੁਆਬ ਕਨਾਲ ਆ ਜਿਹੜੀ ਉਹ ਪਾਈ ਜਾਂਦੀ ਹੈ, ਤਾਂ ਇਹ ਜਲੰਧਰ ਅਤੇ ਹੁਸ਼ਿਆਰਪੁਰ ਡਿਸਟ੍ਰਿਕਟ ਆ ਜਿਹੜੇ ਪੰਜਾਬ ਦੇ ਉਹਨਾਂ ਨੂੰ ਇਰੀਗੇਟ ਕਰਦੀ ਹੈ। ਸੋ ਲਾਸਟ ਦੇ ਉੱਤੇ ਆਪਾਂ ਦੇਖਦੇ ਹਾਂ ਸਤਲੁਜ ਯਮੁਨਾ ਲਿੰਕ, ਜੋ ਸਤਲੁਜ ਯਮੁਨਾ ਲਿੰਕ ਨੂੰ ਲੈ ਕੇ ਕਾਫੀ ਕਨਫਲਿਕਟ ਨੇ ਉਹ ਰਹੇ ਨੇ ਕਾਫੀ ਵਾਰ ਜੋ ਟ੍ਰੇਟੀਜ਼ ਨੇ ਇਹਦੇ, ਬਾਕੀ ਇਹਦੇ ਬਾਰੇ ਆਪਾਂ ਖੁੱਲ੍ਹ ਕੇ ਜੋ ਚਰਚਾ ਉਹ ਨੈਕਸਟ ਵਾਲੇ ਲੈਕਚਰ ਦੇ ਵਿੱਚ ਵੀ ਕਰਾਂਗੇ। ਸੋ ਇਹਦਾ ਜਿਹੜਾ 122
टू दा स्ट्रेच है वो पंजाब दे विच है ते 92 किलोमीटर दा हरियाणे दे विच है। ये पंजाब दे विच सतलुज तो हरियाणे दे जो यमुना नू लिंक करन लई जिहड़ी बनाई गई सी ते हरियाणे दे जो है पल्ला हरियाणे दा पल्ला नियर दिल्ली दे कोले जो विलेज उत्थों जिहड़ा ये स्टार्ट हुंदी है सतलुज यमुना लिंक है। ते इस तो बाद इनू आनंदपुर दे कोलों जिहड़ा वो सतलुज विचों पानी पानी जो लेना सी सतलुज दे विच ते ये पंजाब तो हरियाणे दे विच जिहड़ी आ वो एंटर हुंदी आ उख पूरी विलेज है जो डिस्ट्रिक्ट पटियाले दा ही पिंड है। सो ये भी मन्निया जाता है कि 1982 दे विच जिहड़ी टक मार के शुरुआत जो आ वो कीती गई सी। सो ये SYL जां सतलुज यमुना लिंक नहर नू लैके जिहड़ी वो बहुत जिहड़ी कंट्रो आ वो चलदी रही है। सो इहदी जिहड़ी आपां डिस्कशन आ वो नैक्सट वाले लैक्चर दे विच आपां करांगे। ते इस तो बाद जिवें कि तुहानूं पिछले लैक्चर्स दे विच वी असीं दस दिंदे आ कि जिहड़ी अपने इंस्टीट्यूट दी इग्नाइटेड माइंड इंस्टीट्यूट दी ऐप है वो ऐप स्टोर दे उत्ते जां प्ले स्टोर दे उत्ते एंड्रॉयड फोन दे उत्ते वो आ गई है। इहनू तुसीं जिहड़ा डाउनलोड कर लेना है iOS ते जां आईफोन वाले जो डिवाइस ने उन्हां ने क्लास प्लस करके ऐप स्टोर दे उत्ते इंस्टॉल करना है। उस तो बाद वो ऑर्गेनाइजेशन कोड तुहाडे तों मंगेगी तो वो जो अपना ऑर्गेनाइजेशन कोड है वो NKFTG। सो NKFTG दे मनु इंटर करके तुसीं जिहड़ा ऐप नू वो लॉगिन कर सकते हो। सो थोनू जो स्टडी मटीरियल है जां जो अपनियां वीडियोज़ हैगियां ने मतलब कि लाइव लैक्चर ने जां क्लास दे विच जो भी एक्टिविटीज़ हुंदियां ने वो थोनू ऐप दे उत्ते जिहड़ियां वो प्रोवाइड करवाइयां जाणगियां। सो लास्ट दे उत्ते थैंक यू। सो तुहानू सब नू रिक्वेस्ट है कि अपना यूट्यूब दा जिहड़ा चैनल आ वो वध तों वध सबसक्राइब ते शेयर जरूर जो वो कर दिया करो तुसीं। सो लास्ट दे विच थैंक यू। मिलदे हां नैक्सट न्यू टॉपिक दे नाल।